ਕਿਸੇ ਆਪਣੇ ਜੀ ਦੇ ਵਿਛੜਨ ਦਾ ਦਰਦ ਤਾਂ ਜੀ ਹਮੇਸ਼ਾ ਰਹਿੰਦਾ। ਬਾਬਤ ਨੇ ਜੀ ਬੜੀ ਵੱਡੀ ਐਗਜ਼ਾਮਪਲ ਸੈੱਟ ਕੀਤੀ ਆ ਸਾਡੇ ਲਈ ਵੀ ਅਤੇ ਬਾਕੀਆਂ ਲਈ ਵੀ। ਮਹਿਜ਼ 39 ਦਿਨਾਂ ਦੀ ਬੱਚੀ ਅਬਾਬਤ ਸਭ ਤੋਂ ਛੋਟੀ ਉਮਰ ਦੀ ਅੰਗ ਦਾਨ ਕਰਨ ਵਾਲੀ ਜੀ ਬਣ ਗਈ ਹੈ। ਅੰਮ੍ਰਿਤਸਰ ਦੀ ਅਬਾਬਤ ਕੌਰ ਦੇ ਪਰਿਵਾਰ ਵੱਲੋਂ ਲਏ ਗਏ ਫੈਸਲੇ ਅਤੇ ਕਾਰਜ ਦੀ ਸ਼ਲਾਘਾ ਭਾਰਤ ਦੇ ਪ੍ਰਧਾਨ ਮੰਤਰੀ ਨੇ ਮਨ ਕੀ ਬਾਤ ਦੌਰਾਨ ਕੀਤੀ। ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅਬਾਬਤ ਦੇ ਪਰਿਵਾਰ ਨੂੰ ਹੋਰਾਂ ਲਈ ਪ੍ਰੇਰਣਾ ਦੱਸਿਆ। ਘਰ ਮੇਂ ਬੇਟੀ ਕਾ ਜਨਮ ਜਬ ਹੋਤਾ ਹੈ ਤੋ ਅਨੇਕ ਸਪਨੇ ਅਨੇਕ ਖੁਸ਼ੀਆਂ ਲੇਕਰ ਆਤਾ ਹੈ, ਲੇਕਿਨ ਬੇਟੀ ਇਤਨੀ ਜਲਦੀ ਚਲੀ ਜਾਏ, ਵੋ ਕਸ਼ਟ ਕਿਤਨਾ ਭਯੰਕਰ ਹੋਗਾ, ਉਸਕਾ ਵੀ ਮੈਂ ਅੰਦਾਜ ਲਗਾ ਸਕਤਾ ਹੂੰ। ਜਿਸ ਪ੍ਰਕਾਰ ਸੇ ਆਪਨੇ ਫੈਸਲਾ ਲਿਆ, ਤੋ ਮੈਂ ਸਾਰੀ ਬਾਤ ਜਾਨਣਾ ਚਾਹਤਾ ਹੂੰ ਜੀ। ਸਰ, ਭਗਵਾਨ ਨੇ ਬਹੁਤ ਅੱਛਾ ਬੱਚਾ ਦਿਆ ਥਾ ਹਮੇਂ, ਬਹੁਤ ਪਿਆਰੀ ਗੁੜੀਆ ਹਮਾਰੇ ਘਰ ਮੇਂ ਆਈ ਥੀ। ਉਸਕੇ ਪੈਦਾ ਹੋਤੇ ਹੀ ਹਮੇਂ ਪਤਾ ਚਲਾ ਕਿ ਉਸਕੇ ਦਿਮਾਗ ਮੇਂ ਇੱਕ ਐਸਾ ਨਾੜੀਓਂ ਕਾ ਗੁੱਸਾ ਬਣਾ ਹੁਆ ਹੈ, ਜਿਸਕੀ ਵਜ੍ਹਾ ਸੇ ਉਸਕੇ ਦਿਲ ਕਾ ਆਕਾਰ ਬੜਾ ਹੋ ਰਹਾ ਹੈ। ਅਬਾਬਤ ਦੇ ਪਰਿਵਾਰ ਨੇ PGI ਚੰਡੀਗੜ੍ਹ 'ਚ ਬੱਚੀ ਦੇ ਦੇਹਾਂਤ ਮਗਰੋਂ ਅੰਗਦਾਨ ਕੀਤੇ। ਅਬਾਬਤ ਦੇ ਪਿਤਾ ਸੁਖਬੀਰ ਸਿੰਘ ਨੇ ਦੱਸਿਆ ਕਿ ਆਖਿਰ ਅਬਾਬਤ ਨੂੰ ਕਿਸ ਬਿਮਾਰੀ ਨੇ ਘੇਰ ਲਿਆ ਸੀ। ਸਾਡੀ ਬੇਟੀ ਜੀ, ਸਾਨੂੰ ਜਨਮ ਤੋਂ ਪਹਿਲਾਂ ਹੀ ਉਹਦੇ ਪਤਾ ਲੱਗ ਗਿਆ ਸੀ ਕਿ ਉਹਦੇ ਦਿਮਾਗ ਦੇ ਵਿੱਚ ਇੱਕ ਵੇਨ ਆਫ ਗੈਲਨ ਮਾਲਫੋਰਮੇਸ਼ਨ ਨਾਲ ਦੀ ਅਬਨੋਰਮੈਲਿਟੀ ਹੈ। ਉਹਦੇ 'ਚ ਕੀ ਹੁੰਦਾ ਕਿ ਇੱਕ ਨਾੜੀਆਂ ਦਾ ਗੁੱਸਾ ਉਸ ਬੇਟੀ ਦੇ ਸਿਰ ਦੇ ਵਿੱਚ ਬਣਿਆ ਸੀ, ਜਿਸ ਕਾਰਨ ਉਹਦੇ ਦਿਲ ਦਾ ਆਕਾਰ ਜਿਹੜਾ ਉਹ ਵੱਡਾ ਹੁੰਦਾ ਜਾਂਦਾ ਸੀ। ਅਤੇ ਪਰ ਦੂਸਰੇ ਬੰਨੇ ਸਾਡੇ ਡਾਕਟਰ ਸਾਹਿਬ ਜਿਹੜੇ ਸੀਗੇ, ਉਹਨਾਂ ਨੇ ਸਾਨੂੰ ਸੁਜੈਸਟ ਕੀਤਾ ਸੀਗਾ ਕਿ ਕਈ ਇਸ ਕਰਕੇ ਕਈ ਵਾਰ ਬੱਚਾ ਅਪੰਗ ਪੈਦਾ ਹੁੰਦਾ, ਪਰ ਉਸ ਵੇਲੇ ਅਸੀਂ ਤਾਂ ਕੁਦਰਤ ਦਾ ਭਾਣਾ ਮੰਨਣ ਨੂੰ ਤਿਆਰ ਸੀਗੇ ਵੀ ਜੋ ਜਿਹੋ ਜਿਹਾ ਜੀ ਆਊਗਾ ਪਰਮਾਤਮਾ ਦਾ ਜੀ, ਅਸੀਂ ਤਿਆਰ ਹੈ। ਅਤੇ ਸਾਨੂੰ ਖੁਸ਼ੀ ਉਦੋਂ ਹੋਈ ਜਦੋਂ ਉਹ ਬੱਚਾ ਬੜਾ ਹੈਲਦੀ, ਉਸ ਵੇਲੇ ਉਹਦਾ ਜਨਮ ਦੇ ਸਮੇਂ 4 ਕਿਲੋ ਵੇਟ ਸੀਗਾ, ਅਤੇ ਬਹੁਤ ਹੀ ਖੂਬਸੂਰਤ ਬੱਚਾ ਸਾਡੇ ਵਿਹੜੇ ਆਇਆ। ਅਤੇ ਸਾਨੂੰ ਤਾਂ ਪਰਮਾਤਮਾ ਦਾ ਸ਼ੁਕਰ ਹੀ ਹੋਇਆ ਕਿ ਪਰਮਾਤਮਾ ਜੋ ਸਾਨੂੰ ਡਰ ਸੀ ਉਹੋ ਜਿਹਾ ਕੁਛ ਸਾਨੂੰ ਮਿਲਿਆ ਨਹੀਂ। ਬੱਚਾ ਬੜਾ ਰਿਸ਼ਟ ਪੁਸ਼ਟ ਸਾਡਾ ਵਧੀਆ ਬੱਚਾ ਸਾਡੇ ਘਰ ਆਇਆ। ਪਰ ਥੋੜ੍ਹੇ ਸਮੇਂ ਦੌਰਾਨ 24 ਕੁ ਦਿਨ ਦੇ ਬਾਅਦ ਹੀ ਉਸ ਬੱਚੇ ਨੂੰ ਅਚਾਨਕ ਦਿਲ ਦਾ ਦੌਰਾ ਪਿਆ, ਜਿਸ ਕਾਰਨ ਉਹ ਸਾਹ ਇਕਦਮ ਛੱਡ ਗਿਆ। ਸਾਨੂੰ ਇਹ ਪਤਾ ਲੱਗਾ ਕਿ ਸਾਡਾ ਬੱਚਾ ਇੰਡੀਆ ਦਾ ਵਨ ਆਫ ਦੀ ਯੰਗੈਸਟ ਡੋਨਰ ਬਣਿਆ, ਜਿਹਦੀਆਂ ਕਿ ਸਕਸੈਸਫੁਲੀ ਟਰਾਂਸਪਲਾਂਟ ਹੋਈਆਂ ਨੇ ਕਿਡਨੀ। PGI ਨੇ ਵੀ ਸਾਨੂੰ ਉਸ ਗੱਲ ਲਈ ਓਨਰ ਕੀਤਾ, ਕਿਉਂਕਿ ਇਹ ਉਹਨਾਂ ਲਈ ਵੀ ਮਾਣ ਦੀ ਗੱਲ ਸੀ। ਉਹਨਾਂ ਨੇ ਸਾਨੂੰ ਉਸ ਵੇਲੇ ਆਪਣੇ ਬੱਚੇ ਦੇ ਨਾਂ 'ਤੇ ਸਾਨੂੰ ਓਨਰ ਕੀਤਾ। ਅਬਾਬਤ ਕੌਰ ਦਾ ਜਨਮ 28 ਅਕਤੂਬਰ 2020 ਨੂੰ ਹੋਇਆ ਸੀ। ਧੀ ਨੂੰ ਚਾਹਵਾਂ ਨਾਲ ਪਾਲਣ ਵਾਲੀ ਮਾਂ ਸੁਪ੍ਰੀਤ ਕੌਰ ਨੇ ਦੱਸਿਆ ਕਿ ਉਹਨਾਂ ਵੱਲੋਂ ਧੀ ਦੇ ਅੰਗ ਦਾਨ ਕਰਨ ਦੇ ਫੈਸਲੇ ਨਾਲ ਪੂਰਾ ਪਰਿਵਾਰ ਨਾਲ ਰਿਹਾ। ਸਾਨੂੰ ਉਹਨਾਂ ਨੇ ਕਾਫੀ ਜ਼ਿਆਦਾ ਐਪਰੀਸ਼ੀਏਟ ਕੀਤਾ ਇਸ ਚੀਜ਼ ਦੀ। ਬਾਕੀ ਉਹਨਾਂ ਨੇ ਸਾਡੇ ਪਰਿਵਾਰਕ ਜਿਹੜੀਆਂ ਨੇ ਉਸ ਬਾਰੇ ਵੀ ਜਾਣਕਾਰੀ ਲਈ, ਔਰ ਉਹਨਾਂ ਨੇ ਇਹ ਵੀ ਪੁੱਛਿਆ ਕਿ ਇੰਸਪੀਰੇਸ਼ਨ ਜਿਹੜੀ ਆ ਸਾਨੂੰ ਕਿੱਥੋਂ ਮਿਲੀ ਸੀ, ਔਰ ਸਾਡਾ ਸਭ ਦਾ ਧੰਨਵਾਦ ਕੀਤਾ ਕਿ ਅਸੀਂ ਬਾਕੀਆਂ ਲਈ ਵੀ ਜਿਹੜੀ ਆ ਐਗਜ਼ਾਮਪਲ ਸੈੱਟ ਕੀਤੀ। ਅਬਾਬਤ ਦੇ ਦਾਦਾ ਜੀ ਮੁਤਾਬਕ ਹੁਣ ਤਾਂ ਉਹਨਾਂ ਦੀ ਪੋਤੀ ਪੂਰੇ ਭਾਰਤ ਦੀ ਬੱਚੀ ਹੈ। ਜਦੋਂ ਪ੍ਰਧਾਨ ਮੰਤਰੀ ਜੀ ਦਾ ਫੋਨ ਆਇਆ ਤਾਂ ਸਾਡੇ ਮਨ 'ਚ ਇੱਕਦਮ ਆ ਗਿਆ, ਇਹ ਤਾਂ ਭਾਰਤ ਦੀ ਬੱਚੀ ਬਣ ਗਈ, ਇਹ ਸਾਡੀ ਬੱਚੀ ਨਹੀਂ ਰਹੀ, ਹੁਣ ਭਾਰਤ ਦੀ ਬੱਚੀ ਆ। ਬੜਾ ਉਹਨਾਂ ਦੇ ਮਤਲਬ ਹੰਬਲੀ ਇੱਦਾਂ ਦੇ ਨਾਲ ਗੱਲ ਕੀਤੀ ਔਰ ਬੜੀ ਰਿਸਪੈਕਟ ਦਿੱਤੀ। ਅਬਾਬਤ ਦੇ ਪਿਤਾ ਨੇ ਮਹਿਜ਼ 39 ਦਿਨਾਂ ਦੀ ਆਪਣੀ ਧੀ ਦੇ ਅੰਗ ਦਾਨ ਕਰਨ ਦਾ ਫੈਸਲਾ ਲੈਣ ਸੰਬੰਧੀ ਆਪਣੀ ਪ੍ਰੇਰਣਾ ਬਾਰੇ ਵੀ ਦੱਸਿਆ। ਇੱਕ ਮੇਰੇ ਸਾਥੀ ਨੇ ਸਾਡੇ ਪ੍ਰੋਡਕਟ ਸਾਂਝ ਵਾਲੇ,
ਪ੍ਰੀਆ ਮੈਡਮ, ਉਹਨਾਂ ਦੇ ਉਹਨਾਂ ਨੇ ਆਪਣੇ ਔਰਗਨ ਡੋਨੇਟ ਕੀਤੇ ਸੀ, ਉਹਨਾਂ ਬਾਰੇ ਸਾਨੂੰ ਪਤਾ ਸੀਗਾ, ਅਤੇ ਉਹ ਤੋਂ ਸਾਨੂੰ ਇੰਸਪਿਰੇਸ਼ਨ ਮਿਲੀ ਕਿ ਅਸੀਂ ਆਪਣੇ ਜੀ ਜਿਹੜਾ ਸਾਡੇ ਜੀਵਨ 'ਚ ਥੋੜ੍ਹੇ ਦਿਨਾਂ ਲਈ ਆਇਆ, ਅਤੇ ਕਿਉਂ ਨਾ ਅਸੀਂ ਉਸ ਬੱਚੇ ਨੂੰ ਕਿਸੇ ਹੋਰ ਦੇ ਰੂਪ 'ਚ ਵੇਖੀਏ। ਜਿੰਨੀ ਦੇਰ ਸਵਾਸ ਉਨੀ ਦੇਰ ਤਾਂ ਠੀਕ ਆ, ਲੇਕਿਨ ਸਵਾਸ ਤੋਂ ਬਾਅਦ ਜਿਹੜਾ ਵਾ ਉਹ ਕਿਸੇ ਦੇ ਹੋਰ ਦੇ ਵੀ ਅਗਰ ਕੰਮ ਆ ਸਕਦੇ ਹਾਂ ਤਾਂ ਸਾਨੂੰ ਜ਼ਰੂਰ ਉਹ ਜਿਹੜਾ ਵਾ ਆਉਣਾ ਚਾਹੀਦਾ। ਇੱਕ ਦੁਨਿਆਵੀ ਸੱਚਾਈ ਆ, ਜਿਹੜਾ ਆਇਆ ਉਹਨੇ ਜਾਣਾ, ਅਤੇ ਉਸ ਵਿਛੜੇ ਆਪਣੇ ਨੂੰ ਉਹਦੇ ਅੰਗ ਦਾਨ ਕਰਕੇ ਕਿਸੇ ਹੋਰ ਦੇ ਵਿੱਚੋਂ ਵੇਖ ਕੇ ਅਸੀਂ ਆਪਣੀਆਂ ਯਾਦਾਂ ਸਦੀਵੀ ਕਰ ਸਕਦੇ ਹਾਂ। ਅਸੀਂ ਮਨੁੱਖਤਾ ਦਾ, ਸਾਂਝੀਵਾਲਤਾ ਦਾ, ਭਾਈਚਾਰਕ ਸਾਂਝ ਦਾ, ਇਨਸਾਨੀਅਤ ਦਾ ਸੰਦੇਸ਼ ਜਿਹੜਾ ਉਹ ਦੁਨੀਆਂ ਨੂੰ ਦੇ ਸਕਦੇ।